ਕੈਂਪਸ ਪ੍ਰੋਗਰਾਮ 'ਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਨਨਕਾਣਾ ਸਾਹਿਬ ਪਬਲਿਕ ਸਕੂਲ, ਗਿੱਲ ਰੋਡ, ਲੁਧਿਆਣਾ। ਇਹ ਸਕੂਲ ਨਨਕਾਣਾ ਸਾਹਿਬ ਐਜੂਕੇਸ਼ਨ ਟਰੱਸਟ ਦੇ ਅਧੀਨ ਚੱਲ ਰਿਹਾ ਹੈ। ਇਹ ਸਕੂਲ CBSE ਨਿਊ ਦਿੱਲੀ ਤੋਂ ਅਫੀਲੀਏਟਿਡ ਹੈ। ਇਹ ਸਕੂਲ ਦੀ ਸ਼ੁਰੂਆਤ 1978 ਵਿੱਚ ਹੋਈ। ਵਿਦਿਆ ਦਾ ਅਦਾਰਾ ਇਹ ਸਕੂਲ ਨਾ ਸਿਰਫ ਆਪਣੇ ਇਲਾਕੇ ਬਲਕਿ ਦੂਰ ਦੂਰ ਤੱਕ ਆਪਣਾ ਨਾਮ ਬਣਾ ਚੁੱਕਾ ਹੈ। ਇਸ ਸਕੂਲ ਵਿੱਚ ਹਰ ਤਰ੍ਹਾਂ ਦੀ ਮਾਡਰਨ ਫੈਸਿਲਿਟੀ ਮੌਜੂਦ ਹੈ। ਇੱਥੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਹੋਰ ਕਈ ਕਲਚਰਲ ਐਕਟੀਵਿਟੀਜ਼ ਦੇ ਵੀ ਜੋੜਿਆ ਜਾਂਦਾ ਹੈ। ਇਹ ਸਕੂਲ ਹਰਮੀਤ ਕੌਰ ਵੜੈਚ ਪ੍ਰਿੰਸੀਪਲ ਦੀ ਦੇਖ ਰੇਖ ਹੇਠ ਚੱਲ ਰਿਹਾ ਹੈ ਔਰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ। ਬੀਤੇ ਦਿਨੀ ਨਨਕਾਣਾ ਸਾਹਿਬ ਪਬਲਿਕ ਸਕੂਲ ਲੁਧਿਆਣਾ ਵਿਖੇ 45th ਐਨੁਅਲ ਸਪੋਰਟਸ ਮੀਟ ਕਰਵਾਈ ਗਈ, ਜਿਸ ਵਿੱਚ ਬੱਚਿਆਂ ਨੇ ਵੱਧ ਚੜ ਕੇ ਹਿੱਸਾ ਲਿਆ। ਇਸ ਮੌਕੇ ਜੇਤੂ ਬੱਚਿਆਂ ਨੂੰ ਇਨਾਮ ਵੀ ਵੰਡੇ ਗਏ। ਸਾਡੀ ਟੀਮ ਨੇ ਸਕੂਲ ਦੇ ਪ੍ਰਿੰਸੀਪਲ ਮੈਮ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ ਐਨੁਅਲ ਸਪੋਰਟਸ ਮੀਟ ਬਾਰੇ ਵਿਸਤ੍ਰਿਤ ਜਾਣਕਾਰੀ ਦਿੱਤੀ। ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਨਨਕਾਣਾ ਸਾਹਿਬ ਪਬਲਿਕ ਸਕੂਲ, ਗਿੱਲ ਰੋਡ, ਲੁਧਿਆਣਾ। In under 19 boys athletic at the zonal level, ma'am, Amandeep Singh of class plus 2 ARC stood second in 200 meters race and third in 100 meters. Simranjeet Singh of plus 2 ARC stood first in 400 meters race and first in 3000 meters race. Amrinder Singh of class plus 2 ARC stood second in 800 meters race. Vivek Kumar of plus 2 ARC stood second in 1500 meters race. Selected for the state level. Nancy Barwal of class 9 and Ravdeep Kaur of class 6 also participated in under 14 girls Coco team. Mankirat Kaur of class 10 stood third and in under 17 girls football competition, which was held at Government School Dhaka. In the Punjab School zonal level athletic meet, which was held at Narangwal College, Raj Veer Singh of class 8 stood first in long jump in under 14 boys. Harshdeep Singh of class 8 stood third in 600 meters race. Jaskirat Singh of class 8 stood fourth in 100 meters race. The school relay team got third position in under 14 boys 4 into 100 meters. The team players were Rajveer Singh, Harshdeep Singh, Sahibpreet Singh, Jaskirat Singh, all from class 8, ma'am. In under 17 boys, Jasnoor Singh of class 10 stood second in 100 meters and 200 meters race. Pawan Keepal of meters, Karanveer Singh of class 10 stood first in 800 meters. Amitod Singh of class 9 stood first in 1500 meters and second in 400 meters hurdle. In the Punjab zonal level competition, which was held at Government School 3K, under 19 boys basketball team stood first. Five of our players, Vivek Kumar, Karan Gill, Meerut Man Singh, selected for the district team. In under 17 girls football team got the fourth position and one of our girl, Mankirat of class 10, got selected for the district team. In our under 14 girls volleyball team stood second and under 14 boys volleyball team.
Thank you very much, ma'am. Thank you, sir. Meet open. Thank you very much, ma'am. NCC parade being led by the unit leader Jagjit Singh. After that, we have our student council members. Head boy Karanveer Singh, head girl Tripal Jyot, vice head boy Jagpreet, vice head girl Radhika. Symbolizes joy, happiness, optimism. Then comes Sahibzada Jujhar Singh House. Blue, a great serial of wisdom, trust, red, a symbol of passion, power, sincerity, generosity, prosperity, the disciplined yogur and strength. Honorable Principal Ms. Harmeet Kaur ji, the esteemed members of the School Management Committee, Sardar Inderpal Singh ji, Harkishan Singh ji, all the respectable teachers, staff and dearest students, dearest brave students of Nankana Sahib Public School. First of all, let me congratulate all of you for this wonderful performance today. I am truly impressed by the laurels won by your school. And I don't think there is any event in sports that is not represented. Indeed, an honor and a privilege to be present today amongst you all and further be given an opportunity to address such a wonderful gathering. Today is like a double jackpot, being Children's Day as well as the annual athletic meet of this school. Your principal has also explained to me further that every year on this day you culminate the festivities of the Prakash Utsav of Guru Nanak Dev Ji. The teachings of Guru Nanak Dev Ji, I'm sure, are etched in your young minds, and following them from this tender age will spread a divine light in your lives, making you beautiful and successful children of the world. Guru Nanak Dev Ji's teachings teach us the tenets of humanity, sharing and caring for all, earning a living in a just and right manner, and to seek the guidance of the one and only pure God. All this show us the way to all of us to live in this world as true human beings. Thank you.
Bhavani. Oh.
Madam Harmeet Kaur, ਸਾਡੇ ਐਡੀਸ਼ਨਲ ਸੈਕਟਰੀ ਸਰ ਚਰਨ ਸਿੰਘ ਜੀ ਗੋਲਵੜੀਆ, ਸਾਬਕਾ ਮੇਅਰ ਡਾਕਟਰ ਸਹਿਜਪਾਲ ਸਿੰਘ ਜੀ, ਪ੍ਰਿੰਸੀਪਲ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ, ਡਾਕਟਰ ਸਰਬਜੀਤ ਕੌਰ, ਪ੍ਰਿੰਸੀਪਲ ਗੁਰੂ ਨਾਨਕ ਦੇਵ ਪੋਲੀਟੈਕਨਿਕ ਸਕੂਲ ਦਾ ਸਟਾਫ, ਮੈਡਮ ਜਸਮੀਨ ਕੌਰ, ਪੇਰੈਂਟਸ ਅਤੇ ਮੇਰੇ ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਹੋਈ ਹੈ ਕਿ ਪਿਛਲੇ ਸਾਲ ਤੋਂ ਵੀ ਵਧੀਆ ਜਿਹੜੇ ਪਰਫੋਰਮੈਂਸ, ਕਿਉਂਕਿ 2 ਸਾਲ ਦੇ ਕੋਵਿਡ ਨੇ ਥੋੜ੍ਹੀ ਜਿਹੀ ਜਿਹੜੀ ਸੀ ਸਕੂਲਾਂ ਦੇ ਵਿੱਚ ਜਿਹੜਾ ਰੰਗ ਸੀਗਾ ਉਹ ਥੋੜ੍ਹਾ ਫਿੱਕਾ ਪੈ ਗਿਆ ਸੀ। ਪਿਛਲੇ ਸਾਲ ਵਧੀਆ ਐਥਲੈਟਿਕ ਮੀਟ ਹੋਈ, ਇਸ ਵਾਰ ਉਸ ਤੋਂ ਵੀ ਵਧੀਆ ਬੱਚਿਆਂ ਦੀ ਪਰਫੋਰਮੈਂਸਿਸ ਦੇਖ ਕੇ, ਜਿਸ ਤਰੀਕੇ ਦੇ ਨਾਲ ਅਲੱਗ ਅਲੱਗ ਕਲਾਵਾਂ, ਐਰੋਬਿਕਸ, ਹਰਿਆਣਵੀ ਡਾਂਸ, ਪੰਜਾਬੀ ਦਾ ਤਾਂ ਹੈ ਹੀ ਹੈ, ਭੰਗੜਾ ਡਾਂਸ ਤਾਂ ਸਾਡੀ ਹੈ ਹੀ ਹੈ, ਪਰ ਜਿਹੜਾ ਜਿਸ ਤਰੀਕੇ ਨਾਲ ਬੱਚਿਆਂ ਨੇ ਪਰਫੋਰਮੈਂਸ ਦਿੱਤੀ ਹੈ, ਗੱਤਕੇ ਦੀ ਪਰਫੋਰਮੈਂਸ, ਮੈਂ ਸਮਝਦਾ ਵੀ ਸਭ ਕੁਛ ਹੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਜਿਹੜੀ ਹੈ ਪ੍ਰਾਪਤੀ ਹੈ। ਮੈਂ ਸਮੁੱਚੇ ਸਟਾਫ ਨੂੰ, ਪ੍ਰਿੰਸੀਪਲ ਨੂੰ, ਜਿਨ੍ਹਾਂ ਨੇ ਬੜੀ ਮਿਹਨਤ ਕਰਵਾ ਕੇ ਇਹ ਸਾਰਾ ਕੁਛ ਤਿਆਰ ਕਰਵਾਇਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਆਪਣੇ ਲਈ ਮਾਰ ਲਓ, ਉਹਨਾਂ ਬੱਚਿਆਂ ਲਈ, ਪੇਰੈਂਟਸ ਦੀ ਸਾਰਿਆਂ ਨੂੰ ਮੁਬਾਰਕਾਂ। ਨਨਕਾਣਾ ਸਾਹਿਬ ਪਬਲਿਕ ਸਕੂਲ ਨੂੰ 45 ਸਾਲ ਹੋ ਗਏ ਨੇ ਆਪਣੀ ਹੋਂਦ 'ਚ ਆਇਆਂ ਨੂੰ। ਅੱਜ ਅਸੀਂ 45ਵਾਂ ਐਨੂਅਲ ਐਥਲੈਟਿਕ ਮੀਟ, ਖੇਡਾਂ ਦਾ ਮੁਕਾਬਲਾ ਅੱਜ ਅਸੀਂ ਸੀਨੀਅਰ ਸੈਕਸ਼ਨ ਦਾ ਸ਼ੁਰੂ ਕੀਤਾ ਹੈ। ਬੜੇ ਮਾਣ ਵਾਲੀ ਗੱਲ ਹੈ ਵੀ ਅਸੀਂ ਇੱਕ ਬੜੇ ਲੰਬੇ ਅਰਸੇ ਤੋਂ ਅਸੀਂ ਇੱਕ ਸੈਕਸ਼ਨ ਨੂੰ, ਜਿਹੜੇ ਨੂੰ ਅਸੀਂ ਸਰਵ ਕਰ ਰਹੇ ਹਾਂ ਉਹ ਰੂਰਲ ਸੈਕਸ਼ਨ ਹੈ। ਅਸੀਂ ਪੇਂਡੂ ਸੈਕਸ਼ਨ ਦੇ ਵਿਦਿਆਰਥੀਆਂ ਦੇ ਲਈ ਅਸੀਂ ਉਹਨਾਂ ਨੂੰ ਬੈਸਟ ਐਜੂਕੇਸ਼ਨ ਦੇਣ ਦੇ ਲਈ ਬੱਚਿਆਂ ਨੂੰ ਅਸੀਂ ਇੱਕ ਪਲੈਟਫਾਰਮ ਦਿੰਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਹਰ ਇੱਕ ਬੱਚਾ ਇੱਕ ਵਾਰੀ ਆਪਣੇ ਸਾਲ ਦੇ ਵਿੱਚ ਇੱਕ ਵਾਰੀ ਮੇਨ ਸਟੇਜ 'ਤੇ ਜ਼ਰੂਰ ਆਵੇ, ਤਾਂ ਕਿ ਉਹਦਾ ਇੱਕ ਜਿਹੜਾ ਡਰ ਹੈ ਸਟੇਜ ਦਾ ਅਸੀਂ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਪਰਸਨੈਲਿਟੀ ਡਿਵੈਲਪਮੈਂਟ ਦੇ ਉੱਤੇ ਅਸੀਂ ਬੜਾ ਧਿਆਨ ਦਿੰਦੇ ਹਾਂ ਬੱਚਿਆਂ ਦੀ, ਖੇਡਾਂ ਕਰਾ ਕੇ ਅਸੀਂ ਬੱਚਿਆਂ ਨੂੰ ਸਰੀਰਕ ਪੱਖੋਂ ਵੀ ਕੋਸ਼ਿਸ਼ ਕਰਦੇ ਹਾਂ ਵੀ ਉਹ ਬੱਚੇ ਖੇਡਾਂ ਵਾਲੇ ਪਾਸੇ ਧਿਆਨ ਦੇਣ, ਤਾਂ ਜੋ ਉਹ ਐਟਲੀਸਟ ਮੋਬਾਈਲ ਵਗੈਰਾ ਤੋਂ ਥੋੜ੍ਹੇ ਜਿਹੇ ਦੂਰ ਰਹਿਣ, ਥੋੜ੍ਹਾ ਜਿਹਾ ਉਹਨਾਂ ਦਾ ਸਕਰੀਨ ਟਾਈਮ ਘਟਾਈਏ, ਕਿਉਂਕਿ ਕੋਵਿਡ ਨੇ ਓਵਰ ਅ ਪੀਰੀਅਡ ਆਫ ਟਾਈਮ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ, ਬੱਚਿਆਂ ਨੂੰ ਬੜੇ ਐਡਿਕਟ ਬਣਾ ਦਿੱਤਾ ਹੈ ਮੋਬਾਈਲਸ ਦਾ ਅਤੇ ਸਕਰੀਨ ਦਾ ਬਹੁਤ ਜ਼ਿਆਦਾ ਐਡਿਕਟ ਕਰ ਦਿੱਤਾ। ਸੋ ਇਸ ਤਰੀਕੇ ਦੀਆਂ ਐਕਟੀਵਿਟੀਜ਼ ਕਰਾ ਕੇ ਅਸੀਂ ਬੱਚਿਆਂ ਨੂੰ ਥੋੜ੍ਹਾ ਜਿਹਾ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਸ ਤੋਂ ਜ਼ਿਆਦਾ ਅਸੀਂ ਹਰ ਪੱਖੋਂ ਬੱਚੇ ਦਾ ਵਿਕਾਸ ਕਰਨ ਦੀ, ਹਰ ਪੱਖੋਂ ਅਸੀਂ ਦੇਖਦੇ ਹਾਂ ਵੀ ਬੱਚੇ ਨੂੰ ਇੱਕ ਹੋਲਿਸਟਿਕ ਪਰਸਨੈਲਿਟੀ ਦਿੱਤੀ ਜਾਵੇ, ਤਾਂ ਜੋ ਉਹ ਕੱਲ੍ਹ ਨੂੰ ਸੁਸਾਇਟੀ ਦੇ ਵਿੱਚ ਆਪਣੇ ਆਪ ਨੂੰ ਐਡਜਸਟ ਕਰ ਪਾਵੇ। ਮੇਰੇ ਕੋਲ ਬਹੁਤ ਹੀ ਡੈਡੀਕੇਟਡ ਟੀਮ ਆਫ ਟੀਚਰਸ ਹੈ ਜਿਹੜੇ ਆਪਣੇ ਬੱਚੇ ਸਮਝ ਕੇ ਹਰ ਇੱਕ ਬੱਚੇ ਦੇ ਨਾਲ ਡੀਲ ਕਰਦੇ ਨੇ, ਪਿਆਰ ਨਾਲ ਡੀਲ ਕਰਦੇ ਨੇ। ਜਿੱਥੇ ਥੋੜ੍ਹੀ ਬਹੁਤੀ ਸਖਤਾਈ ਕਰਨੀ ਪਵੇ ਅਸੀਂ ਸਖਤ ਹੋ ਕੇ ਵੀ ਡੀਲ ਕਰਦੇ ਹਾਂ, ਤਾਂ ਜੋ ਬੱਚਿਆਂ ਦਾ ਕੱਲ੍ਹ ਨੂੰ ਭਵਿੱਖ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮਸ ਨਾ ਆਉਣ, ਉਹਨਾਂ ਦਾ ਭਵਿੱਖ ਥੋੜ੍ਹਾ ਜਿਹਾ ਅੱਗੇ ਨਾਲੋਂ ਅਸੀਂ ਸਵਾਰ ਸਕੀਏ, ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ। ਮੋਰਲ ਐਜੂਕੇਸ਼ਨ ਅਸੀਂ ਬਰਾਬਰ ਤੌਰ ਦੇ ਉੱਤੇ ਥੋੜ੍ਹਾ ਜਿਹਾ ਇਸ ਉੱਤੇ ਜ਼ਿਆਦਾ ਅਸੀਂ ਤਵੱਜੋ ਦਿੰਦੇ ਹਾਂ, ਕਿਉਂਕਿ ਟੈਕਨੋਲੋਜੀ ਦੇ ਉੱਤੇ ਤਾਂ ਬੱਚਿਆਂ ਨੇ ਬੜਾ ਆਪਣੇ ਆਪ ਨੂੰ ਹੁੱਕ ਕਰ ਲਿਆ ਹੈ। ਟੈਕਨੋਲੋਜੀਕਲੀ ਤਾਂ ਬਹੁਤ ਕਨੈਕਟਡ ਹੋ ਗਏ, ਪਰ ਫਿਜ਼ੀਕਲੀ ਡਿਸਕਨੈਕਟਡ ਹੋ ਗਏ ਨੇ ਬੱਚੇ ਅੱਜ ਦੇ ਟਾਈਮ ਦੇ ਵਿੱਚ। ਉਹ ਇੱਕ ਦੂਸਰੇ ਦੇ ਨਾਲ ਗੱਲ ਨਹੀਂ ਕਰ ਸਕਦੇ, ਇੱਕ ਦੂਸਰੇ ਦੇ ਨਾਲ ਆਪਣੇ ਆਪ ਨੂੰ ਇੰਨਾ ਐਕਸਪ੍ਰੈਸ ਨਹੀਂ ਕਰ ਸਕਦੇ। ਅਸੀਂ ਉਸ ਪਿੱਛੋਂ ਥੋੜ੍ਹਾ ਜਿਹਾ ਉਸ
ਉਸ ਪਾਸੇ ਅਸੀਂ ਬਹੁਤ ਧਿਆਨ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਬੱਚੇ ਇੱਕ ਪਰਸਨੈਲਿਟੀ ਡਿਵੈਲਪਮੈਂਟ ਬੱਚਿਆਂ ਦੀ ਹੋਵੇ ਔਰ ਉਹ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਸਮਝ ਕੇ ਚੱਲਣ ਟੈਕਨੋਲੋਜੀ ਦਾ। ਠੀਕ ਹੈ ਅਸੀਂ ਉਸ ਚੀਜ਼ ਨੂੰ ਅਸੀਂ ਵਾਪਸ ਨਹੀਂ ਲਿਜਾ ਸਕਦੇ ਬਟ ਅਸੀਂ ਇਸ ਚੀਜ਼ ਨੂੰ ਕੰਟਰੋਲ ਜ਼ਰੂਰ ਕੀਤਾ ਜਾ ਸਕਦਾ। ਅਸੀਂ ਵਾਰ ਵਾਰ ਪੇਰੈਂਟਸ ਨੂੰ ਵੀ ਰਿਕੁਐਸਟ ਕਰਦੇ ਹਾਂ ਵੀ ਬੱਚਿਆਂ ਦੇ ਅੱਜ ਦੇ ਟਾਈਮ ਦੇ ਉੱਤੇ ਬੱਚਿਆਂ 'ਤੇ ਥੋੜ੍ਹੀ ਜਿਹੀ ਨਿਗਾਹ ਰੱਖਣ ਦੀ ਲੋੜ ਹੈ ਕਿਉਂਕਿ ਇੱਕ ਗਲਤੀ ਕੀਤੀ ਬੱਚੇ ਨੂੰ ਸ਼ਾਇਦ ਸਾਰੀ ਉਮਰ ਲਈ ਭੁਗਤਣੀ ਪੈ ਸਕਦੀ ਹੈ। ਔਰ ਪੇਰੈਂਟਸ ਇਸ ਗੱਲ ਨੂੰ ਜ਼ਰੂਰ ਰਿਅਲਾਈਜ਼ ਕਰਨ ਵੀ ਅਸੀਂ ਕਿਹੋ ਜਿਹੇ ਬੱਚੇ ਅਸੀਂ ਕਿਹੋ ਜਿਹੀ ਪਾਲਣਾ ਕਰਨੀ ਸ਼ੁਰੂ ਕਰ ਦਿੱਤੀ ਹੈ ਬੱਚਿਆਂ ਦੀ। ਅਸੀਂ ਤਕਰੀਬਨ ਸਾਰਾ ਕੁਛ ਹੀ ਮੈਂ ਕਈ ਵਾਰੀ ਪੇਰੈਂਟਸ ਦੇ ਨਾਲ ਗੱਲ ਕਰਕੇ ਵੀ ਹੈਰਾਨੀ ਹੁੰਦੀ ਹੈ ਵੀ ਉਹ ਸਾਰਾ ਕੁਛ ਹੀ ਸਕੂਲ ਦੇ ਉੱਤੇ ਸੁੱਟੀ ਜਾਂਦੇ ਨੇ ਵੀ ਸਕੂਲ ਹੀ ਸਾਰਾ ਕੁਛ ਕਰੇਗਾ, ਸਕੂਲ ਹੀ ਬੱਚਿਆਂ ਨੂੰ ਦੇਖੇਗਾ, ਸਕੂਲ ਦੇ ਉੱਤੇ ਸਾਰੀ ਰਿਸਪੋਂਸਿਬਿਲਟੀ ਹੋਣੀ ਚਾਹੀਦੀ ਹੈ। ਪਰ ਐਜ਼ ਅ ਪੇਰੈਂਟ ਸਾਡੀ ਕੀ ਰਿਸਪੋਂਸਿਬਿਲਟੀ ਹੈ? ਅਸੀਂ ਬੱਚਿਆਂ ਨੂੰ ਚੀਜ਼ਾਂ ਨਾਲ ਭਰਮਾਉਣਾ ਸ਼ੁਰੂ ਕਰ ਦਿੱਤਾ। ਬੱਚਿਆਂ ਨੂੰ ਚੀਜ਼ਾਂ ਨਹੀਂ ਚਾਹੀਦੀਆਂ, ਬੱਚਿਆਂ ਨੂੰ ਤੁਹਾਡਾ ਟਾਈਮ ਚਾਹੀਦਾ। ਬੱਚਿਆਂ ਨੂੰ ਟਾਈਮ ਦਿਓ, ਬੱਚਿਆਂ ਨੂੰ ਪੁੱਛੋ ਵੀ ਅੱਜ ਤੂੰ ਸਕੂਲ 'ਚ ਕੀ ਸਿੱਖ ਕੇ ਆਇਆ, ਕੀ ਨਵਾਂ ਸਿੱਖਿਆ, ਕੀ ਨਵਾਂ ਕੀਤਾ ਹੈ। ਜਿੰਨਾ ਟਾਈਮ ਦਿਓਗੇ ਓਨੇ ਬੱਚੇ ਤੁਹਾਡੇ ਆਖੇ 'ਚ ਰਹਿਣਗੇ, ਓਨੇ ਬੱਚੇ ਤੁਹਾਡੇ ਕਲੋਜ਼ ਹੋ ਜਾਣਗੇ ਔਰ ਓਨੇ ਹੀ ਬੱਚੇ ਤੁਹਾਡੀ ਇੱਜ਼ਤ ਵੀ ਕਰਨਗੇ। ਜੇ ਅੱਜ ਪੇਰੈਂਟਸ ਕਹਿੰਦੇ ਨੇ ਵੀ ਬੱਚੇ ਸਾਡੀ ਇੱਜ਼ਤ ਨਹੀਂ ਕਰ ਰਹੇ, ਕਿਤੇ ਨਾ ਕਿਤੇ ਤਾਂ ਅਸੀਂ ਵੀ ਕਿਤੇ ਨਾ ਕਿਤੇ ਪਿੱਛੇ, ਸਾਡੇ 'ਚ ਵੀ ਕੁਛ ਨਾ ਕੁਛ ਰਹਿ ਗਿਆ ਤਾਂ ਜੋ ਸਾਡੇ ਬੱਚੇ ਸਾਡੇ ਆਖੇ 'ਚ ਨਹੀਂ ਹੈਗੇ। ਇਹ ਸਾਨੂੰ ਵੀ ਲੋੜ ਹੈ ਆਪਣੇ ਅੰਦਰ ਇੱਕ ਸਵੈ ਪੜਚੋਲ ਕਰਨ ਦੀ ਵੀ ਕਿੱਥੇ ਸਾਡੇ ਕੋਲੋਂ ਗਲਤੀ ਹੋਈ ਹੈ ਔਰ ਕਿਉਂ ਸਾਡੇ ਬੱਚੇ ਇੰਨੇ ਬੇਕਦਰੇ ਬਣ ਗਏ। ਅਸੀਂ ਬਹੁਤਾਤ ਨਾਲ ਬੱਚਿਆਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਚੀਜ਼ਾਂ ਨਾਲ ਬੱਚਿਆਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਬੱਚਿਆਂ ਦਾ ਪਾਲਣ ਦਾ ਤਰੀਕਾ ਬਦਲ ਲਓ, ਉਹਨਾਂ ਨੂੰ ਚੀਜ਼ਾਂ ਦੇ ਕੇ ਨਾ ਭਰਮਾਓ, ਉਹਨਾਂ ਨੂੰ ਲਾਲਚ ਦੇ ਕੇ ਨਾ ਪੜਵਾਓ, ਉਹਨਾਂ ਨੂੰ ਇਹ ਨਾ ਕਹੋ ਵੀ ਤੂੰ ਇੱਕ ਪੇਜ ਲਿਖ ਮੈਂ ਤੈਨੂੰ ਆਹ ਦਊਂਗਾ ਜਾਂ ਇੱਕ ਪੇਜ ਲਿਖ ਤੈਨੂੰ ਆਹ ਮਿਲੇਗਾ। ਇਹਨਾਂ ਚੀਜ਼ਾਂ ਤੋਂ ਸਾਨੂੰ ਬੱਚਿਆਂ ਨੂੰ ਬਾਹਰ ਕੱਢਣਾ ਪਏਗਾ। ਇਹਦੇ ਨਾਲ ਬੇਕਦਰੀ ਹੋ ਗਈ, ਬੱਚਿਆਂ ਨੂੰ ਕਦਰ ਨਹੀਂ ਰਹੀ, ਉਹਨਾਂ ਨੂੰ ਇਹ ਲੱਗਦਾ ਵੀ ਮਾਂ ਬਾਪ ਤਾਂ ਸਿਰਫ ਚੀਜ਼ਾਂ ਦੇਣ ਦੇ ਲਈ ਨੇ। ਸੋ ਇਹੋ ਜਿਹਾ ਇੱਕ ਅਸੀਂ ਮਾਹੌਲ ਕ੍ਰੀਏਟ ਕਰਦੇ ਹਾਂ ਜਿੱਥੇ ਅਸੀਂ ਬੱਚਿਆਂ ਨੂੰ ਹਰ ਪੱਖੋਂ, ਚਾਹੇ ਉਹ ਸਪੋਕਨ ਇੰਗਲਿਸ਼ ਵਾਲਾ ਫੈਕਟਰ ਹੈ, ਚਾਹੇ ਅਸੀਂ ਉਹਨਾਂ ਨੂੰ ਭਾਸ਼ਾ ਦੇ ਨਾਲ ਆਪਣੀ ਮਾਂ ਬੋਲੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਦੀ ਹੈ। ਜਿੰਨੀਆਂ ਐਕਟੀਵਿਟੀਜ਼ ਮੇਰੇ ਸਕੂਲ 'ਚ ਹੁੰਦੀਆਂ, ਸ਼ਾਇਦ ਹੀ ਅਸੀਂ ਸੋਚਦੇ ਹਾਂ ਵੀ ਇੰਨਾ ਐਕਸਪੋਜ਼ਰ ਹਰ ਇੱਕ ਬੱਚੇ ਨੂੰ ਹਰ ਇੱਕ ਥਾਂ ਦੇ ਉੱਤੇ ਨਹੀਂ ਮਿਲਦਾ, ਪਰ ਇਹਦੇ ਨਾਲ ਬੱਚਿਆਂ ਦੀ ਜਿਹੜੀ ਇੱਕ ਝਿਜਕ ਹੈਗੀ ਹੈ ਬੋਲਣ ਦੀ ਜਾਂ ਇੱਕ ਜਿਹੜਾ ਉਹਨਾਂ ਦਾ ਕੌਨਫੀਡੈਂਸ ਲੈਵਲ ਜਿੰਨਾ ਇਨਕਰੀਜ਼ ਹੁੰਦਾ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਹੈਪੀ ਚਿਲਡਰਨ ਬਣਾਈਏ ਜਿੱਥੇ ਬੱਚੇ ਖੁਸ਼ ਰਹਿਣ, ਇੱਕ ਮਾਹੌਲ ਕ੍ਰੀਏਟ ਕਰੀਏ ਜਿੱਥੇ ਅਸੀਂ ਬੱਚੇ ਆਪਣੇ ਆਪ ਨੂੰ ਸੇਫ ਔਰ ਖੁਸ਼ ਮਾਹੌਲ 'ਚ ਆਪਣੇ ਗਰੋਥ ਕਰਨ। ਔਰ ਆਈ ਐਮ ਰੀਅਲੀ ਰੀਅਲੀ ਵੈਰੀ ਹੈਪੀ, ਆਈ ਗੋਟ ਅ ਵੈਰੀ ਗੁੱਡ ਮੈਨੇਜਮੈਂਟ, ਅ ਵੈਰੀ ਗੁੱਡ ਟੀਮ ਆਫ ਟੀਚਰਸ, ਅਬਵ ਆਲ ਵਿਦ ਦ ਬਲੈਸਿੰਗਸ ਆਫ ਦੀ ਆਲ ਮਾਈਟੀ ਗੋਡ ਆਲਵੇਜ਼ ਸਟੈਂਡਸ ਵਿਦ ਅਸ, ਐਂਡ ਆਈ ਰੀਅਲੀ ਵੁੱਡ ਲਾਈਕ ਟੂ ਥੈਂਕ ਥਰੂ ਦਿਸ ਚੈਨਲ ਦੈਟ ਦੇ ਐਵਰੀ ਟਾਈਮ ਕਵਰ ਆਰ ਇੰਸਟੀਟਿਊਸ਼ਨ ਐਂਡ ਦੈਨ we are growing and we hope in the coming times we will be growing, and I thank all my parents, all my teachers, all my managing committee members for giving me this opportunity to lead the school from the front and then make a difference in every child's life. Aaj is to baad main saryan nu bahut bahut vadhai denni ha, aaj assi 45th apna annual athletic meet celebrate kar rahe hain। ਅੱਜ ਅਸੀਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਅਖੰਡ ਪਾਠ ਵੀ ਆਰੰਭ ਕਰਾਇਆ ਹੈ ਅਤੇ ਪਰਸੋਂ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਔਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਵੱਧ ਚੜ੍ਹ ਕੇ ਹਿੱਸਾ ਪਾਓ, ਇਟ ਇਜ਼ ਓਪਨ ਫੋਰ ਆਲ, ਸਾਰੇ ਆਓ, ਦੇਖੋ ਸਕੂਲ ਦੀ ਪਰਫੋਰਮੈਂਸ, ਬੱਚੇ ਕੀਰਤਨ ਕਰਦੇ ਬਹੁਤ ਹੀ ਰਸਭਿੰਨਾ ਰਾਗਾਂ ਦੇ ਵਿੱਚ ਬੱਚੇ ਕੀਰਤਨ ਕਰਦੇ ਨੇ। ਮੈਂ ਰਿਕੁਐਸਟ ਕਰਦੀ ਹਾਂ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ, ਪੰਜਾਬ ਪਲੱਸ ਦੇ ਮਾਧਿਅਮ ਦੇ ਨਾਲ ਵੀ ਜਿੰਨੇ ਆ ਸਕਦੇ ਹੋ ਆ ਕੇ ਦੇਖੋ ਸਕੂਲ ਦੀ ਪਰਫੋਰਮੈਂਸ, ਬੱਚਿਆਂ ਦੀ ਪਰਫੋਰਮੈਂਸ। ਸਾਰੇ ਪੇਰੈਂਟਸ ਨੂੰ ਓਪਨ ਸੱਦਾ ਹੁੰਦਾ ਹੈ ਵੀ ਆ ਕੇ ਪ੍ਰੋਗਰਾਮ ਅਟੈਂਡ ਕਰੋ ਔਰ ਬੱਚਿਆਂ ਦੀ ਆਪਣੇ ਬੱਚਿਆਂ ਨੂੰ ਪਰਫੋਰਮੈਂਸ